फिर तो चलनी पै रही है जी पंजाब नू। ये पानी की मार तुसी देख सकते हो। ये रोपड़ शहर का नज़ारा है जिहड़ा तुहानू आपां दिखा रहे हैं। तो यह हैगा जी भाखड़ा डैम जिहदे विचों पानी छड्डिया जा रहा वा। सारा जिहड़ा ये पानी आ ये दरिया दे विच नहरां दे विच आ रहा। यह तुसी वेख सकते हो सतलुज दरिया का जिहड़ा कि इन्ना फुल पानी आ। यह रोपड़ वाली नहर आ जिहदे विच तुसी देख सकते हो सारे ही दर खोले हुए ते उपर तक पानी निकलिया। पिंडां दे पिंड जिहड़े इस पानी दे नाल डुब रहे ने। कईआं दीआं पैलियां ते बंबियां जिहड़ियां इस पानी दे वहा दे विच रुड़दीआं जा रहीआं ने। इह अग्गे सारा आपां तुहानूं दृश्य दिखाउणे। इधर भी दरिया दे भी सारे दर खोले हुए आ। देखो किन्ने भयानक रूप दे विच पानी आ रहा ते स्पीड बहुत ज्यादा आ पानी दी। बस इही आ चीजां मारदीआं ने ज्यादीआं जिहड़ीआं। हेलो फ्रेंड्स, सत श्री अकाल, नमस्ते, आदाब, राम राम, जय माता दी, कैसे हो, सब स्वागत है तुहाडा सारिआं दा मेरे चैनल रूप ब्लॉगर ते। फ्रेंड्स शुरू करदे आपां अज्ज दी वीडियो। अज्ज दी वीडियो जिहड़ी है ओह आपां तुहानूं जानकारी देवांगे कि किवें जिहड़ा वा पाणी फेर ओह रोपड़ शहर दे विच मार कर रिहा। तुसीं वेख सकदे हो मेरे मगरे जिहड़ी साडे घर लागे जिहड़ी नहर आ आम ही तुसीं मेरी वीडियो च देखी होगी। ओह वी देखो किन्नी फुल आ, लैवल तों उत्ते पाणी चलदा पिआ। क्योंकि जिहड़ा भाखड़ा डैम तों जिवें पाणी छड्डिआ जा रिहा, पहलां इह जदों पहलां बरसातां आईआं सी उदों 5-7 फुट जिहड़ा पाणी उह थल्ले हो गिआ सीगा। ते हुण तुसीं देख सकदे हो कि किन्ना पाणी फुल चलदा पिआ। इदां ही इसे तरां ही दरिया जिहड़ा वा रोपड़ दा उहदे विच वी फुल पाणी छड्डिआ गिआ। सारे दर जिहड़े छड्डे गए उह वी आपां तुहानूं दिखाउणे आ कि किन्ना जिहड़ा पाणी चलदा पिआ वा। कईआं दा बहुत ज्यादा जिहड़ा नुकसान होंदिआ पाणी दे नाल, क्योंकि हुण इस टाइम ते रोपड़ दे विच बरसात नहीं हो रही। बरसात जिहड़ी उह पिछे ही हिमाचल दे विच हो रही है ते उही पानी जिहड़ा आ रहा वा जिहड़ा इत्थे आ के पंजाब नूं मार कर रहा पानी। ते हुण पहुंच चुके जी आपां सतलुज दरिया ते। अगे वी तुहानूं इहदे आपां हालात दिखाए सी ते हुण वी तुसीं देख सकदे हो कि सारे गेट खुल्ले होए आ। देखो उपर तक देखो पानी जिहड़ा चलदा पिया वा ते फुल जिहड़ी नहर भरी पई है इह जांदी आ रोपड़ शहर दे विच। अगे वी इह जिहड़ी अगों जा के नहर टुट गई सी, परमात्मा करे कि हुण ना इहो जिहा कुछ वी होवे, क्योंकि इह जिहड़ी नहर ने सारा ही रोपड़ डोब देना। इन्नी कु ज़्यादा देखो भरी पई है। तो तुसीं वेख सकदे हो भी इह जिहड़ा लैवल मीटर लगा आ ते इहदे उपर जिहड़ा पानी जा रहा बिल्कुल जिहड़ा उपर जाण दे ते तुसीं देख सकदे हो किन्ना क घट आ। बाकी इह जिहड़ा बिल्कुल खाली हुंदा सी इधरों आ जिहड़ी कोठी जी बणी आ ते हुण बिल्कुल इह भरिआ पिआ, इहदे अंदर वी पाणी आया पिआ वा ते आ सिरे तक। इत्थों तुसीं देख सकदे हो देखो इह लागे सिरे तक पाणी आया पिआ। ते देखो जी किन्नी स्पीड दे विच पाणी निकलदा पिआ इहनां दरां दे विचों। तो यही पानी जा रहा रोपड़ शहर वालों, यही जी नहर आ वो लुधियाने वालों जा रही है। उदो भी तुम पिछली बार भी सुने जो हड़ आए थे कि दो तीन जगह तो नहर टुट गई थी पानी के तेज वहाव के कारण। हुण भी देखो तुम पानी की स्पीड किन्नी आ। ये पूरे बिल्कुल दर सारे खुले हुए आ, और सिरे तो लैके सारे दर खुले हुए आ। इस तरह इधर जे दरिया के दर सारे खुले, इन्नी कु ज्यादा डरावनी आवाज आ रही है ਵੀ ਇਹ ਜਿਹੜਾ ਪਾਣੀ ਜੇ ਬੇਕਾਬੂ ਹੋ ਗਿਆ ਤੇ ਬਹੁਤ ਵੱਡਾ ਨੁਕਸਾਨ ਹੋਊਗਾ। ਪਰਮਾਤਮਾ ਅੱਗੇ ਆਪਾਂ ਇਹ ਅਰਦਾਸ ਕਰਦੇ ਹਾਂ, ਤੁਸੀਂ ਸਾਰੇ ਵੀ ਇਹ ਅਰਦਾਸ ਕਰਿਓ ਕਿ ਸਾਰਿਆਂ ਦੇ ਘਰਾਂ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਹੇ, ਯਾਨੀ ਕਿ ਪਾਣੀ ਕੰਟਰੋਲ ਦੇ ਵਿੱਚ ਆ ਜਾਏ। ਕਿਉਂਕਿ ਉਹਨਾਂ ਨੂੰ ਵੀ ਉੱਪਰੋਂ ਜਿਹੜਾ ਪਾਣੀ ਛੱਡਣਾ ਪੈਣਾ ਸੀਗਾ, ਉਹਨਾਂ ਨੇ ਜਦੋਂ ਇਹ ਪਾਣੀ ਛੱਡਿਆ ਇਹ ਹੌਲੀ ਹੌਲੀ ਜਿਹੜਾ ਪਾਣੀ ਆ ਨਹਿਰਾਂ ਨਦੀਆਂ ਦਰਿਆ ਦੇ ਵਿੱਚੋਂ ਦੀ ਜਾਂਦਾ ਜਾਂਦਾ ਕਈ ਜਗ੍ਹਾ ਤੇ ਇੰਨਾ ਜ਼ਿਆਦਾ ਨੁਕਸਾਨ ਕਰਦਾ ਪਿਆ ਵਾ ਨਾ। ਕਈਆਂ ਦੇ ਘਰ ਡੁੱਬ ਚੁੱਕੇ ਆ, ਕਈਆਂ ਦੀਆਂ ਪਹਿਲੀਆਂ ਜਿਹੜੀਆਂ ਸਾਰੀਆਂ ਖਰਾਬ ਹੋ ਚੁੱਕੀ। ਬਹੁਤ ਹੀ ਤੇਜ਼ ਰਫ਼ਤਾਰ ਦੇ ਨਾਲ ਪਾਣੀ ਚੱਲਦਾ ਪਿਆ ਤੇ ਆਪਾਂ ਹੁਣ ਆ ਗਏ ਦਰਿਆ ਦੇ ਦੂਜੇ ਸਾਈਡ ਤੇ। ਤੁਸੀਂ ਦੇਖ ਸਕਦੇ ਹੋ ਇੱਧਰ ਵੀ ਦਰਿਆ ਦੇ ਵੀ ਸਾਰੇ ਦਰ ਖੋਲੇ ਹੋਏ ਆ। ਦੇਖੋ ਕਿੰਨੇ ਭਿਆਨਕ ਰੂਪ ਦੇ ਵਿੱਚ ਪਾਣੀ ਆ ਰਿਹਾ। ਉਹ ਤੋਂ ਤੱਕ ਤੁਸੀਂ ਦੇਖ ਸਕਦੇ ਹੋ ਸਾਰੇ ਦਰ ਖੁੱਲੇ ਹੋਏ ਆ ਤੇ ਸਪੀਡ ਬਹੁਤ ਜ਼ਿਆਦੀ ਆ ਪਾਣੀ ਦੀ। ਬਸ ਇਹੀ ਆ ਚੀਜ਼ਾਂ ਮਾਰਦੀਆਂ ਨੇ ਜ਼ਿਆਦੀਆਂ ਜਿਹੜੀਆਂ ਕਿ ਅੱਗੋਂ ਬਿਲਕੁਲ ਦਰਿਆ ਵੇਲਾ ਨਹੀਂ ਤੁਸੀਂ ਦੇਖ ਸਕਦੇ ਹੋ ਕਿੱਡੇ ਕਿੱਡੇ ਟਿੱਬੇ ਆ ਰੇਤਾਂ ਦੇ। ਜੇ ਇਹ ਕਲੀਅਰ ਕੀਤਾ ਹੁੰਦਾ ਤੇ ਪਾਣੀ ਸਿੱਧਾ ਜਾਂਦਾ ਨਾ ਕਿ ਪਿੰਡਾਂ ਦੇ ਵਿੱਚ ਮਾਰ ਕਰਦਾ ਪਾਣੀ। ਇੱਕੇ ਬਹੁਤ ਚੱਕਰ ਆ ਰਹੇ ਪਾਣੀ ਦਾ, ਭਿਆਨਕ ਰੂਪ ਆ ਪੂਰਾ ਪਾਣੀ ਦਾ। ਇਹ ਲੱਗਦਾ ਪਿਆ ਜਿਵੇਂ ਆਪਾਂ ਇਹਦੇ ਵਿੱਚ ਡਿੱਗ ਜਾਾਂਗੇ। ਬਾਕੀ ਪਾਣੀ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਸਿੱਧਾ ਨਾ ਜਾ ਕੇ ਸਾਰਾ ਉਧਰ ਰੋਪੜ ਸ਼ਹਿਰ ਵੱਲ ਨੂੰ ਮਾਰ ਕਰ ਰਿਹਾ, ਕਿਉਂਕਿ ਇੱਧਰ ਸਾਰਾ ਟਿੱਬੇ ਬਣੇ ਹੋਏ ਵੱਡੇ ਵੱਡੇ ਰੇਤਾਂ ਦੇ ਵਿੱਚ ਦਰਖਤ ਨੇ ਜੇ ਸਾਫ਼ ਕੀਤੇ ਹੁੰਦੇ ਹਨ ਸਮੇਂ ਸਮੇਂ ਤੇ, ਜਿਵੇਂ ਨਹਿਰਾਂ ਟਿੱਬੇ ਇਹ ਸਾਰੇ ਸਾਫ਼ ਕੀਤੇ ਜਾਣ ਤੇ ਕਦੀ ਵੀ ਮੈਨੂੰ ਲੱਗਦਾ ਜਿਹੜੇ ਹੜ੍ਹ ਇੰਨੇ ਨਹੀਂ ਆ ਸਕਦੇ ਜਿੰਨੇ ਕਿ ਇਸ ਟਾਈਮ ਤੇ ਹੋ ਰਿਹਾ ਨੁਕਸਾਨ। दरिया दे विच पानी किन्ना आया हैगा वा, चाहे नहरां दे विच किन्ना पानी आया।
हुण आपां तुहानूं अगे उह दिखाउंदे आ कि इह पाणी आ कित्थों रिहा वा, जानी कि इह जिहड़ा पाणी आ इह डैम दे विच्चों आ रिहा। भाखड़ा डैम दे जिहड़े दर ने उह खोले गए ने। भाखड़ा डैम दे चार दर ने जिहड़े 40-40 फुट ने, ते इह सारे छड्डे होए तुसीं देख सकदे हो वी 3-3 इंच जिहड़ा डैम आ कहिंदे अगे आ गिआ सी, इन्ना जिहड़ा पाणी दा जोर आ। ਅਤੇ ਪਾਣੀ ਦੀ ਸਪੀਡ ਵੀ ਬਹੁਤ ਆ, ਤੁਹਾਨੂੰ ਕੈਮਰੇ ਦੇ ਵਿੱਚ ਦੇਖਣ ਨੂੰ ਬਹੁਤ ਘੱਟ ਲੱਗਦਾ ਹੋਊਗਾ ਪਾਣੀ ਵੀ ਜਿਵੇਂ ਘੱਟ ਹੋਊਗਾ, ਪਰ ਇੰਨੀ ਕੁ ਜ਼ਿਆਦਾ ਸਪੀਡ ਆ ਕਿ ਇਹਦੀ ਲਪੇਟ ਦੇ ਵਿੱਚ ਕੋਈ ਵੀ ਆ ਕੇ ਬਚ ਨਹੀਂ ਸਕਦਾ, ਜਿੰਨਾ ਇੱਥੇ ਇਹਨਾਂ ਨੇ ਫਲੋ ਦੇ ਨਾਲ ਪਾਣੀ ਛੱਡਿਆ ਹੋਇਆ। ਬਾਕੀ ਡੈਮ ਦੇ ਵਿੱਚ ਕਿੰਨਾ ਪਾਣੀ ਹੁੰਦਾ ਉਹ ਤਾਂ ਤੁਸੀਂ ਸਾਰੇ ਹੀ ਜਾਣਦੇ ਹੋ, ਪਰ ਇਹ ਜਿਹੜਾ ਵਾ ਡੈਮ ਹੁਣ ਜਿਹੜਾ ਓਵਰ ਹੋ ਚੁੱਕਾ ਸੀ, ਇਸ ਕਰਕੇ ਜਿਹੜਾ ਡੈਮ ਦੇ ਵਿੱਚੋਂ ਪਾਣੀ ਹੁਣ ਛੱਡਿਆ ਗਿਆ। ਅਤੇ ਇਹੀ ਪਾਣੀ ਆ ਜਿਹੜਾ ਦਰਿਆ ਨਹਿਰਾਂ ਦੇ ਵਿੱਚ ਜਾ ਰਿਹਾ ਵਾ, ਅਤੇ ਜਿਹੜਾ ਇਹ ਨੁਕਸਾਨ ਕਰ ਰਿਹਾ ਕਈ ਪਿੰਡਾਂ ਦਾ। ਅਤੇ ਪਤਾ ਨਹੀਂ ਬਾਕੀ ਸਰਕਾਰ ਨੇ ਕੀ ਸੋਚ ਕੇ ਹੁਣ ਇੱਕਦਮ ਹੀ ਜਿਹੜੇ ਚਾਰੇ ਦਾਰੇ ਛੱਡੇ ਹੋਏ, ਹੋ ਸਕਦਾ ਉਹਨਾਂ ਦੀ ਵੀ ਕੋਈ ਮਜਬੂਰੀ ਹੋਵੇ। ਪਰ ਇਹ ਜਿਹੜਾ ਪਾਣੀ ਦੀ ਮਾਰ ਆ ਉਹ ਆਮ ਆਦਮੀ ਨੂੰ ਹੀ ਝੱਲਣੀ ਪੈ ਰਹੀ ਹੈ, ਜਿਵੇਂ ਦਰਿਆਵਾਂ ਅਤੇ ਨਹਿਰਾਂ ਰਾਹੀਂ ਤੁਸੀਂ ਦੇਖ ਸਕਦੇ ਹੋ। ਫਿਰ ਆਪਾਂ ਸਤਲੁਜ ਦਰਿਆ ਦਾ ਆਪਾਂ ਤੁਹਾਨੂੰ ਦ੍ਰਿਸ਼ ਦਿਖਾ ਰਹੇ ਹਾਂ, ਜਿਹੜਾ ਕਿ ਸਾਡਾ ਇੱਥੇ ਰੋਪੜ ਸ਼ਹਿਰ ਦਾ ਦਰਿਆ ਵਾ। ਤੁਸੀਂ ਦੇਖ ਸਕਦੇ ਹੋ ਕਿੰਨਾ ਪਾਣੀ ਆ ਪੂਰੇ ਜ਼ੋਰਾਂ ਸ਼ੋਰਾਂ 'ਤੇ ਆ। ਚਲੋ ਪਰਮਾਤਮਾ ਮਿਹਰ ਕਰੇ ਕਿ ਕਿਸੇ ਦਾ ਨੁਕਸਾਨ ਜ਼ਿਆਦਾ ਨਾ ਹੋਵੇ, ਪਰ ਅਜੇ ਤੱਕ ਤਾਂ ਇਹੀ ਦੇਖ ਰਿਹਾ ਵੀ ਜਿਹੜੇ ਪਿੰਡਾਂ ਦੇ ਪਿੰਡ ਡੁੱਬ ਰਹੇ ਨੇ ਜਾ ਕੇ, ਯਾਨੀ ਫਸਲਾਂ ਜਿਹੜੀਆਂ ਉਹ ਖਰਾਬ ਹੋ ਰਹੀਆਂ ਨੇ। ਇਹ ਜਿਹੜੀ ਆਪਾਂ ਪਹਿਲਾਂ ਤੁਹਾਨੂੰ ਦਿਖਾ ਚੁੱਕੇ ਹਾਂ, ਰੋਪੜ ਨਹਿਰ ਜਿਹੜੀ ਆ ਇੱਧਰ ਨੂੰ ਜਾਂਦੀ ਆ ਲੁਧਿਆਣੇ ਵੱਲ ਨੂੰ, ਉਹਦੇ ਵੀ ਦਰ ਸਾਰੇ ਹੀ ਖੁੱਲ੍ਹੇ ਹੋਏ ਆ। ਅਤੇ ਤੁਸੀਂ ਦੇਖੋ ਕਿੰਨਾ ਪਾਣੀ ਦੇ ਨਾਲ ਨੁਕਸਾਨ ਹੋ ਰਿਹਾ। ਅਤੇ ਇਹ ਵੀ ਤੁਸੀਂ ਸਾਹਮਣੇ ਦੇਖ ਸਕਦੇ ਹੋ, ਦੇਖੋ ਇਹ ਕੋਈ ਮੰਦਰ ਬਣਿਆ, ਇਹ ਵੀ ਪੂਰਾ ਡੁੱਬਿਆ ਪਿਆ। ਇਸ ਤਰ੍ਹਾਂ ਹੀ ਪੈਲੀਆਂ 'ਤੇ ਪੈਲੀਆਂ ਡੁੱਬੀਆਂ ਪਈਆਂ, ਇਹ ਸਾਰੀਆਂ ਪੈਲੀਆਂ ਨੇ। ਜਿਵੇਂ ਆਪਾਂ ਪਹਿਲਾਂ ਵੀ ਤੁਹਾਨੂੰ ਦਿਖਾਇਆ ਸੀ ਦਰਿਆ ਦੀ ਸਾਈਡ ਦਾ ਜਿਹੜਾ ਵਾ ਸਾਰਾ ਦ੍ਰਿਸ਼ ਪਹਿਲਾਂ ਵਿਖਾਇਆ ਪਿਛਲੇ ਹੜ੍ਹਾਂ 'ਚ, ਉਸੇ ਤਰ੍ਹਾਂ ਹੁਣ ਫਿਰ ਉੱਦਾਂ ਹੀ ਪਾਣੀ ਤੁਸੀਂ ਦੇਖ ਸਕਦੇ ਹੋ। ਚਾਰੇ ਪਾਸੇ ਰੋਪੜ ਸ਼ਹਿਰ ਦੇ ਪਾਣੀ ਹੀ ਪਾਣੀ ਹੋਇਆ ਪਿਆ ਵਾ। ਤੁਸੀਂ ਆਮ ਖ਼ਬਰਾਂ 'ਚ ਵੀ ਦੇਖਿਆ ਹੋਊਗਾ ਵੀ ਇੰਨਾ ਜ਼ਿਆਦਾ ਰੋਪੜ ਸ਼ਹਿਰ ਦੇ ਵਿੱਚ ਪਾਣੀ ਵਿਖਾਇਆ ਗਿਆ। ਇੱਧਰ ਭਾਖੜਾ ਨਹਿਰ ਦੀ ਹੋ ਗਈ, ਚਾਹੇ ਜਿਹੜੀ ਰੋਪੜ ਨਹਿਰ ਦਾ ਪਾਣੀ, ਫਿਰ ਸਤਲੁਜ ਦਰਿਆ ਦਾ ਪਾਣੀ, ਵੀ ਹਰ ਪਾਸੇ ਇਹ ਨੁਕਸਾਨ ਹੋ ਰਿਹਾ ਵਾ। ਜਿਹੜੀਆਂ ਫਸਲਾਂ ਬੰਬੀਆਂ ਉਹ ਤਬਾਹ ਹੋ ਰਹੀਆਂ ਨੇ ਕਿਸਾਨਾਂ ਦੀਆਂ, ਅਤੇ ਕਈ ਜਿਹੜੇ ਆ ਇਹ ਹੜ੍ਹਾਂ ਦੀ ਮਾਰ ਦੇ ਥੱਲੇ ਆਏ ਹੋਏ ਨੇ। ਆਮ ਜਿਹੜਾ ਆਦਮੀ ਉਹਨੂੰ ਜ਼ਿਆਦਾ ਫਰਕ ਪੈਂਦਾ, ਵੈਸੇ ਨੁਕਸਾਨ ਤਾਂ ਜਿਹੜਾ ਪਾਣੀ ਨੇ ਉਹ ਤਗੜੇ ਦਾ ਵੀ ਉਨਾ ਹੀ ਕੀਤਾ ਅਤੇ ਮਾੜੇ ਦਾ ਵੀ ਉਨਾ ਕੀਤਾ। ਬਾਕੀ ਚਲੋ ਆਪਾਂ ਹੁਣ ਇਸ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ। ਬਾਕੀ ਪਰਮਾਤਮਾ ਮਿਹਰ ਕਰੇ ਸਾਰਿਆਂ ਨੂੰ, ਇਹ ਜਿਹੜਾ ਦਾ ਨੁਕਸਾਨ ਹੋਇਆ ਇਹਨਾਂ ਨੂੰ ਵੀ ਨੁਕਸਾਨ ਜਰਨ ਦਾ ਜਿਹੜਾ ਵਾ ਉਹ ਬਲ ਬਖਸ਼ੇ।